लड़िया ना करो इन्ना ज्यादा एवे। कल मैं परसों एक पोस्ट पाई सी, कल पाई सी, किन्ना रौला पाया सारे ने उते, दुख तोड़ दे रौला पा पा के। वो कहिंदे आ ही असीं इधर क्यों लड़ी जाने आ, कोई कहिंदा असीं डिसलाइक कर देंगे। वीर जी जे कितें आ डिसलाइक वाले बटन तुसीं ना जदों वोटां पैंदियां अकालियां कांग्रसियां ते दबे हुंदे ते किसान अज खुदकुशियां ना करदे, पंजाब दी नौजवान पीढ़ी बेरोजगार ना हुंदी। ਇੰਨੀ ਇੰਨੀਆਂ ਇੱਕ ਤਾਂ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਫੇਕ ਆਈਡੀਆਂ ਕਿਵੇਂ ਬਣਾਉਂਦੇ ਹੋ। ਜਿਹੜੇ ਗਲਤ ਕਮੈਂਟ ਵੀ ਆਉਂਦੇ ਨਾ ਕਈ ਵਾਰੀ, ਉਹ ਕਦੀ ਸਹੀ ਬੰਦੇ ਦੇ ਨਹੀਂ ਹੁੰਦੇ। ਉਹਨਾਂ ਨੂੰ ਆਈਡੀ ਨੂੰ ਖੋਲ ਕੇ ਦੇਖੋ ਤੇ ਕਿਸੇ ਤੇ ਦੋ ਫੋਲੋਅਰ ਹੁੰਦੇ, ਕਿਸੇ ਨੂੰ ਇੱਕ ਲਾਈਕ ਹੁੰਦਾ, ਤੇ ਇਹ ਬੰਦੇ ਕਲਾਕਾਰਾਂ ਦੇ ਆਪਸ 'ਚ ਵੈਰ ਪਵਾ ਦਿੰਦੇ। ਅਗਲਾ ਕਹਿੰਦਾ ਵੀ ਪਤਾ ਨਹੀਂ ਉਹ ਕਲਾਕਾਰ ਕਰਵਾ ਰਿਹਾ, ਕੱਲ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਉਹ ਫੇਕ ਆਈਡੀਆਂ ਨੇ, ਹੁਣ ਇਹ ਤਾਂ ਨਹੀਂ ਕਿ ਉਹ ਕਲਾਕਾਰ ਕਰਵਾ ਰਹੇ, ਨਹੀਂ ਹੈ ਇਹ ਆਮ ਪਬਲਿਕ ਹੈ। ਆਮ ਪਬਲਿਕ ਕਿੰਨੇ ਕੁ ਜਣੇ ਹੋਣੇ, ਦੋ ਤਿੰਨ ਬੰਦੇ ਹੁੰਦੇ ਆ ਉਹਨਾਂ ਨੇ ਫੇਕ ਆਈਡੀਆਂ ਵਾਲੇ ਕੰਮ ਕੀਤੇ ਹੁੰਦੇ। ਬਈ ਫੇਕ ਆਈਡੀਆਂ ਯਾਰ ਕਿਆ ਕੰਮ ਕਰਦੇ ਆ, ਇੰਨੀ ਵਿਹਲ ਕਿਵੇਂ ਆ ਤੁਹਾਨੂੰ, ਇੰਨੀ ਇੰਨੀ ਮਤਲਬ ਖੁੱਲ ਜੇ ਤੁਸੀਂ ਕਿਤੇ ਆ ਫੇਕ ਆਈਡੀਆਂ ਬਣਾ ਕੇ ਅਕਾਲੀ ਕਾਂਗਰਸੀਆਂ ਨੂੰ ਨਿੰਦਿਆ ਹੋਵੇ ਨਾ, ਲਾਹਨਤਾਂ ਪਾਈਆਂ ਹੋਣ, ਤੇ ਸ਼ਾਇਦ ਸਾਡਾ ਪੰਜਾਬ ਸੌਖਾ ਹੋ ਜਾਂਦਾ। ਕੀ ਕਰੀ ਜਾਂਦੇ ਹੋ, ਇੰਨੀ ਮਿਹਨਤ ਕਾਹਤੋਂ ਲਾਉਂਦੇ ਹੋ, ਅਸੀਂ ਆਹ ਕਰ ਦਾਂਗੇ ਉਹ ਕਰ ਦੇ, ਕੀ ਫਰਕ ਪੈਂਦਾ ਇਹਨਾਂ ਗੱਲਾਂ ਨਾਲ। ਜੇ ਆਪਾਂ ਇਹ ਗੱਲ ਕਹਿੰਦੇ ਵੀ ਇੱਕ ਦੂਜੇ ਦੀ ਇੱਜ਼ਤ ਕਰੋ ਭਾਈ, ਮਿਲ ਕੇ ਰਹੋ ਰਲ ਮਿਲ ਕੇ, ਉਹ 'ਚ ਕੀ ਮਾੜੀ ਗੱਲ ਹੈ। ਸਾਰਿਆਂ ਦੇ ਤਾਂ ਮੈਂ ਗਾਣੇ ਸੁਣਦੀ ਹਾਂ, ਸਾਰਿਆਂ ਦੀਆਂ ਪੋਸਟਾਂ ਪਾਉਂਦੀ ਹਾਂ, ਆਪਾਂ ਕਿਹੜਾ ਕਿਸੇ ਗਰੁੱਪ 'ਚ ਹਾਂ, ਸਾਰਿਆਂ ਨੂੰ ਆਪਾਂ ਪਿਆਰ ਕਰਦੇ ਹਾਂ, ਜਿਹੜਾ ਬੰਦਾ ਵਧੀਆ ਗਾਉਂਦਾ ਜੋ ਵੀ ਆ। ਅਤੇ ਜਿਹੜਾ ਕੋਈ ਜੇ ਤੁਸੀਂ ਹੁਣ ਸਾਡਾ ਫਰਜ਼ ਬਣਦਾ ਨਾ, ਜੇ ਤੁਸੀਂ ਹਰ ਇੱਕ ਚੀਜ਼ ਨੂੰ ਤਰੀਕੇ ਨਾਲ ਕਿਹਾ ਜਾ ਸਕਦਾ, ਜੇ ਕੋਈ ਕਿਸੇ ਚੀਜ਼ ਨੂੰ ਤੁਹਾਨੂੰ ਕਿਸੇ ਚੀਜ਼ ਦਾ ਕਿਸੇ 'ਤੇ ਗੁੱਸਾ, ਉਹਨੂੰ ਤਰੀਕੇ ਨਾਲ ਕਹੋ, ਕੋਈ ਗੱਲ ਨਹੀਂ। ਇਹ ਥੋੜ੍ਹੀ ਹੁੰਦਾ ਉਮੜ ਕੇ ਰੌਲਾ ਪਾਈ ਜਾਂਦੇ ਹੋ, ਐਵੇਂ ਕਲਾਕਾਰਾਂ ਦੇ ਇੱਕ ਦੂਜੇ ਨਾਲ ਵੈਰ ਪਵਾਈ ਜਾਂਦੇ। ਹੁਣ ਜਿਹੜੇ ਇੱਥੇ ਗਲਤ ਕਮੈਂਟ ਕਰਦੇ, ਮੈਂ ਇਹ ਮੰਨਾਂ ਵੀ ਇਹਨੂੰ ਕੋਈ ਕਲਾਕਾਰ ਕਰਵਾ ਰਿਹਾ, ਨਹੀਂ ਉਹਨਾਂ ਨੇ, ਉਹਨਾਂ ਨੂੰ ਕੀ ਲੋੜ ਹੈ, ਉਹ ਵਿਹਲੇ ਥੋੜ੍ਹੀ ਨੇ। ਦੋ ਚਾਰ ਬੰਦੇ ਐਵੇਂ ਫੇਕ ਆਈਡੀਆਂ ਬਣਾ ਕੇ ਲੱਗੇ ਹੋਏ ਨੇ, ਹੋਰ ਕੋਈ ਕੰਮ ਹੈਗਾ? ਜੇ ਤੁਸੀਂ ਆਪਣੇ ਹੱਕ ਮੰਗੇ ਹੁੰਦੇ ਨਾ ਇੰਨਾ ਜ਼ੋਰ ਲਾ ਕੇ, ਆਹ ਫੇਕ ਆਈਡੀਆਂ ਤੁਹਾਡੇ, ਤੁਹਾਨੂੰ ਤਾਂ ਤਰੀਕਾ ਬੜਾ ਆਉਂਦਾ, ਮਤਲਬ ਮੈਨੂੰ ਲੱਗਦਾ ਦਸ ਹਜ਼ਾਰ ਆਈਡੀਆਂ ਬਣਾ ਲੈਂਦੇ, ਜਿਉਂ ਲੱਗਦਾ ਤੇ ਧੁੱਕੀ ਪੇਲ ਦਾਂਗੇ, ਤੇ ਅਸੀਂ ਆਹ ਕਰ ਦਾਂਗੇ, ਤੇਰੀ ਬਣਾ ਦਾਂਗੇ ਰੇਲ, ਤੇਰੀ ਕਰ ਦਾਂਗੇ ਆਹ, ਤੇਰੇ ਕਰ ਦਾਂਗੇ ਡਿਸਲਾਈਕ, ਕਰ ਲਓ ਤੇਰੇ ਗਾਣੇ ਦੇ ਡਿਸਲਾਈਕ ਕਰ ਦਾਂ। ਉਹ ਮੇਰੇ ਰੱਬਾ, ਕਿੱਥੋਂ ਸਿੱਖਦੇ ਇੰਨਾ ਕੁਛ ਕਰਨਾ, ਕਿਉਂ ਇੰਨਾ ਦੁੱਖ ਤੋੜਦੇ ਹੋ? ਉਹ ਜਿਹੜੇ ਮਾਨਸਾ ਥੋੜ੍ਹੇ ਦਿਨ ਪਹਿਲਾਂ ਇੱਕ ਕਿਸਾਨ ਨੇ ਆਤਮ ਹੱਤਿਆ ਕਰ ਲਈ ਡੀਸੀ ਦਫ਼ਤਰ ਦੇ ਬਾਹਰ, ਕਾਸ਼ ਤੁਸੀਂ ਉਹਨਾਂ ਦੇ ਖਿਲਾਫ਼ ਬੋਲੇ ਹੁੰਦੇ, ਉਹ ਜਿਹੜਾ ਲੀਡਰ ਆ ਕੇ ਉੱਥੇ ਸਾਰਾ ਮਾਹੌਲ ਖਰਾਬ ਕਰਕੇ ਗਿਆ, ਕਾਸ਼ ਤੁਹਾਡੀਆਂ ਫੇਕ ਆਈਡੀਆਂ ਉੱਥੇ ਕੰਮ ਆ ਜਾਣ। ਫੇਕ ਆਈਡੀਆਂ ਯਾਰ, ਕੋਈ ਰੀਅਲ ਤੇ ਬੰਦਾ ਹੀ ਨਹੀਂ ਬੋਲਦਾ, ਰੀਅਲ ਸਿਆਣਾ ਬੰਦਾ ਤੇ ਬੋਲਦਾ ਹੀ ਨਹੀਂ ਇਹਨਾਂ ਚੀਜ਼ਾਂ ਉੱਤੇ। ਕਿਤੇ ਅੱਗੇ ਗੁੱਸਾ ਕਰੋ, ਅੱਗੇ ਤੁਸੀਂ ਫਲਾਣੀ ਸਿੰਗਰ ਤੇ ਉਹ ਬੋਲਿਆ ਸੀ ਯਾਰ, ਉੱਤੇ ਵੀ ਫੇਕ ਆਈਡੀਆਂ ਹੀ ਬੋਲਦੀਆਂ ਸੀ। ਕਦੀ ਨਹੀਂ ਕੋਈ ਕਲਾਕਾਰ ਕਿਸੇ ਨੂੰ ਮਾੜਾ ਕਹਿੰਦਾ ਹੁੰਦਾ ਇਸ ਤਰੀਕੇ, ਜਿੰਨਾ ਟਾਈਮ ਸਾਹਮਣੇ ਵਾਲਾ ਕੋਈ ਪੰਗਾ ਲਊ, ਪੰਗਾ ਲਊਗਾ ਤੇ ਅਸੀਂ ਬਣਾ ਦਾਂਗੇ ਰੇਲ ਉਹਨਾਂ ਦੀ। ਪੰਗਾ ਕਿਸੇ ਨੇ ਲਿਆ ਹੀ ਨਹੀਂ, ਕਦੇ ਕਿਸੇ ਨੇ ਕੁਛ ਕਿਹਾ ਨਹੀਂ। ਮੈਂ ਆਹ ਫੇ ਚਾਰ ਪੰਜ ਬੰਦੇ ਜਿਨ੍ਹਾਂ ਨੇ ਹਜ਼ਾਰਾਂ ਫੇਕ ਆਈਡੀਆਂ ਬਣਾ ਕੇ ਇੱਥੇ ਫੇਕ ਕਮੈਂਟ ਕਰ ਰਹੇ ਆ, ਮੈਂ ਉਹਦੇ ਚੱਕਰ 'ਚ ਕਿਸੇ ਆਰਟਿਸਟ ਦੇ ਖਿਲਾਫ਼ ਕਿਉਂ ਜਾਵਾਂ? ਜਾਂ ਤੁਸੀਂ ਕਹਿ ਰਹੇ ਹੋ ਤੁਸੀਂ ਜਦੋਂ ਉਹ ਸਿੰਗਰ ਨੂੰ ਉਹਨੇ ਬੋਲਿਆ ਤੇ ਤੁਸੀਂ ਕਿਹਾ ਨਹੀਂ, ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਕੁਛ ਕਿਸੇ ਨੂੰ ਬੋਲਦਾ ਕੋਈ। ਆਹੀ ਫੇਕ ਆਈਡੀਆਂ ਬਣਾ ਬਣਾ ਸਿੰਗਰ ਦਾ ਨਾਂ ਖਰਾਬ ਕਰ ਰਹੇ ਹੋ ਤੁਸੀਂ, ਇੱਕ ਦੂਜੇ ਦਾ ਆਪਸ 'ਚ ਵੈਰ ਪਵਾ ਰਹੇ ਹੋ। ਵਾਏ ਮੈਂ ਕਹਿੰਦੀ ਹਾਂ ਵੀ ਕਲਾਕਾਰ ਮਹਿਕਮੇ 'ਚ ਨਾ ਉਲਝੋ ਮੇਰੇ ਵੀਰ, ਕੋਈ ਨਾ ਮੇਰੇ ਕਰ ਲਓ ਜਿਹੜੇ ਡਿਸਲਾਈਕ ਕਰਨੇ ਨੇ, ਜੇ ਤੁਹਾਡੇ ਮਨ ਨੂੰ ਖੁਸ਼ੀ ਹੁੰਦੀ ਆ ਉਹ ਮੈਂ ਕਹਿੰਦੀ ਹਾਂ ਵੀ ਜਿਹੜੇ ਫੇਕ ਆਈਡੀਆਂ ਬਣਾਈਆਂ ਹੋਈਆਂ ਪਲੀਜ਼, ਇਹ ਜਿਹੜੇ ਸਰਕਾਰਾਂ ਨੇ ਸਾਡੇ ਲੋਕਾਂ ਨੂੰ ਜਿਉਂਦੇ ਜੀ ਮਾਰਤਾ, ਖਾ ਲਿਆ, ਬਰਬਾਦ ਕਰਤਾ, ਉੱਥੇ ਵੀ ਵਰਤੋ ਇਹਨਾਂ ਨੂੰ ਯਾਰ, ਤੁਹਾਡਾ ਕੰਮ ਚੰਗਾ ਤੁਹਾਡਾ, ਜਿਹਨੂੰ ਵੀ ਆ ਤਰੀਕੇ ਜਿਹੇ ਆਉਂਦੇ ਨਾ ਕੰਮ ਕਰਨ ਦੇ, ਆਹ ਫਲਾਣਾ ਧਿਉਂਕਾ, ਕੋਈ ਸਹੀ ਬੰਦਾ ਤੇ ਗਲਤ ਕਮੈਂਟ ਕਰਦਾ ਹੀ ਨਹੀਂ, ਸਿਆਣਾ ਬੰਦਾ ਉਹਦੇ ਕੋਲ ਕਿੱਥੇ ਵਿਹਲ ਆ, ਕਿਉਂ ਕਰੂਗਾ? ਉਹਨੂੰ ਜ਼ਿੰਦਗੀ 'ਚ ਹੋਰ ਕੰਮ ਬਹੁਤ ਜ਼ਿਆਦਾ ਆ, ਅਸੀਂ ਉਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਐਵੇਂ ਪਕਾਈ ਮਰੀ ਜਾਂਦੇ ਰਹਿੰਦੇ ਡੰਗਰ ਜੇ, ਵੀ ਸਿਆਣੀ ਗੱਲ ਕਰਿਆ ਕਰੋ। ਫਿਰ ਮੈਂ ਤੁਹਾਡੇ ਪੜ੍ਹ ਰਹੀ ਹਾਂ, ਗਾਣਾ ਸੁਣਾ ਦਿਓ ਯਾਰ, ਮੇਰਾ ਮੂਡ ਤਾਂ ਦੇਖ ਲਿਆ ਕਰੋ, ਮੈਂ ਥੋੜ੍ਹੀ ਹੁਣ ਇਸ ਟਾਈਮ ਤੁਹਾਨੂੰ ਦੱਸ ਰਹੀ ਹਾਂ। ਇੱਕ ਤਾਂ ਤੁਸੀਂ ਤੁਹਾਨੂੰ ਖੁਸ਼ ਹੋਣੀ ਚਾਹੀਦੀ, ਖੁਸ਼ੀ ਹੋਣੀ ਚਾਹੀਦੀ ਹੈ, ਮੈਂ ਮਸਾਂ ਮਸਾਂ ਇੰਸਟਾਗ੍ਰਾਮ 'ਤੇ ਲਾਈਵ ਆਈ ਹਾਂ। ਓਕੇ, ਕਮੈਂਟਸ
ਇੰਨੇ ਕਮੈਂਟ ਆ ਗਏ ਕਿਸੇ ਨੇ ਕਿਹਾ ਵੀ ਇਹ ਕੁਛ ਨਹੀਂ ਕਰਨ ਜੋਗੇ ਗੱਲਾਂ ਜੋਗੇ ਆ ਦੇਖੋ ਅਸੀਂ ਤੁਸੀਂ ਪਤਾ ਨਹੀਂ ਕਿਹਨੂੰ ਕਹਿ ਰਹੇ ਹੋ ਸਾਹਮਣੇ ਵਾਲੇ ਨੂੰ ਕਹਿ ਰਹੇ ਹੋ ਕੋਈ ਰੀਅਲ ਹੈ ਹੀ ਨਹੀਂ ਸਾਰੇ ਫੇਕ ਆਈਡੀਜ਼ ਨੇ ਮੇਰਾ ਵੀਰ ਉਹਨਾਂ ਨੇ ਕੀ ਕਰਨਾ ਚਾਰ ਪੰਜ ਬੰਦਿਆਂ ਨੇ 10,000 ਫੇਕ ਆਈਡੀਆਂ ਬਣਾਈਆਂ ਨੇ ਉਹ ਆਪਸ 'ਚ ਹੀ ਕਲਾਕਾਰਾਂ ਨੂੰ ਲੜਾ ਰਹੇ ਆ ਕਿਸੇ ਜੇ ਅਸੀਂ ਸਾਰੇ ਇੱਕ ਫੈਮਿਲੀ ਹਾਂ ਇੱਕ ਇੱਕ ਦੂਜੇ ਨੂੰ ਸਮਝਾਉਣਾ ਕਿ ਇੱਕ ਦੂਜੇ ਨਾਲ ਇੱਜ਼ਤ ਨਾਲ ਰਹੋ ਜੇ ਤਾਂ ਕੋਈ ਬੰਦਾ ਤੁਹਾਡੇ ਨਾਲ ਡਾਇਰੈਕਟ ਪੰਗਾ ਲੈ ਰਿਹਾ ਤੁਹਾਨੂੰ ਗਲਤ ਕਹਿ ਰਿਹਾ ਤੁਸੀਂ ਉਹਦੇ ਨਾਲ ਭਿੜੋ ਜੇ ਤੁਹਾਨੂੰ ਕੋਈ ਬੰਦਾ ਸਿੱਧਾ ਆ ਕੇ ਤੁਹਾਡੇ ਮੱਥੇ 'ਚ ਵੱਜਦਾ ਤਾਂ ਦੱਸੋ ਅਗਲੇ ਨੂੰ ਵੀ ਉਹਦਾ ਨਤੀਜਾ ਬਿਨਾਂ ਗੱਲ ਤੋਂ ਕਿਉਂ ਖੂਨ ਆਪਣਾ ਸੁਕਾਈ ਜਾਂਦੇ ਹੋ ਉਹ ਸਾਰੇ ਕਲਾਕਾਰ ਆਪਦੇ ਘਰੇ ਬੈਠੇ ਟੀ ਵੀ ਦੇਖੀ ਜਾਂਦਾ ਕੋਈ ਆਪਦੀ ਮੌਤ 'ਚ ਬੈਠੇ ਆ ਨਜ਼ਾਰੇ ਨਾਲ ਬੈਠੇ ਆ ਤੁਸੀਂ ਖੂਨ ਸੁਕਾਈ ਜਾਂਦੇ ਹੋ ਦੁੱਕੀ ਪੇਲ ਦਿਆਂਗੇ ਧੁੱਕੀ ਪੇਲ ਦਿਆਂਗੇ ਆਹ ਕਰ ਦਾਂਗੇ ਐਵੇਂ ਘਰੇ ਬੈਠੇ ਨਜ਼ਾਰੇ ਲਈ ਜਾਂਦੇ ਹੋ ਸਿਆਣੇ ਬਣਿਆ ਕਰੋ ਸਿਆਣੇ ਬਣਿਆ ਕਰੋ ਐਵੇਂ ਇੱਕ ਦੂਜੇ ਨਾਲ ਆਰਟਿਸਟਾਂ ਦੇ ਡਿਫਰੈਂਸਿਸ ਨਾ ਕ੍ਰੀਏਟ ਕਰੋ ਕਿਸੇ ਨੂੰ ਇਹ ਕਹਿਣਾ ਕਿ ਮੈਂ ਪਹਿਲਾਂ ਵੀ ਕਿਹਾ ਕਿ ਮੈਂ ਸਭ ਦੇ ਗਾਣੇ ਸੁਣੇ ਆ ਇਹ ਸਭ ਨੂੰ ਪਤਾ ਤੇ ਮੈਂ ਸੁਣਦੀ ਹਾਂ ਮੈਂ ਆਪਾਂ ਕਿਸੇ ਦੇ ਗੁਲਾਮ ਨਹੀਂ ਹਾਂ ਜਿਹਦਾ ਜੀ ਕਰਦਾ ਸੁਣਾਂਗੇ ਪਰ ਜਿਹੜੀ ਚੀਜ਼ ਗਲਤ ਆ ਉਹ ਗਲਤ ਹੈ ਉਹਦੇ ਲਈ ਮੈਂ ਬੋਲਣਾ ਉਹ ਚਾਹੇ ਜਿਹੜਾ ਮਰਜ਼ੀ ਗਲਤ ਆ ਮੇਰੇ ਕੋਲ ਕੋਈ ਚੀਜ਼ ਸਾਬਤ ਕਰੋ ਵੀ ਇਹਨੇ ਆਹ ਕੰਮ ਗਲਤ ਕੀਤਾ ਕੋਈ ਕੀ ਕਰ ਰਿਹਾ ਇਹ ਉਹਦੀ ਚੋਇਸ ਆ ਉਹਦੀ ਮਰਜ਼ੀ ਆ ਠੀਕ ਹੈ ਉਹਦੇ ਤੇ ਆਪਾਂ ਪੱਤੀ ਨਹੀਂ ਜਿਤਾਈ ਨਾ ਮੈਂ ਅੱਜ ਤੱਕ ਜਿਤਾਈ ਅਗਲੇ ਦੀ ਮਰਜ਼ੀ ਜਿਹੜਾ ਜਿਹਨੇ ਜੀ ਕਰਦਾ ਗਾਈ ਚਲੋ ਲੋਕ ਫੈਸਲਾ ਕਰਨਗੇ ਅਸੀਂ ਕਿਹਨੂੰ ਸੁਣਨਾ ਕਿਹਨੂੰ ਨਹੀਂ ਸੁਣਨਾ ਠੀਕ ਹੈ ਉਹਦਾ ਫੈਸਲਾ ਹੁੰਦਾ ਵੀ ਆ ਲੋਕ ਬੋਲਦੇ ਵੀ ਆ ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਗਾਉਣੀ ਚਾਹੀਦੀ ਆ ਚੀਜ਼ ਨਹੀਂ ਗਾਉਣੀ ਚਾਹੀਦੀ ਪਰ ਇੱਕ ਦੂਜੇ ਨਾਲ ਪਿਆਰ ਨਾਲ ਮੁਹੱਬਤ ਨਾਲ ਰਿਸਪੈਕਟ ਨਾਲ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਰੌਲਾ ਨਾ ਪਾਇਆ ਕਰੋ ਫਾਲਤੂ ਦਾ ਇੰਨਾ ਠੀਕ ਲੱਗਿਆ ਪੂਰੀ ਇੰਡਸਟਰੀ 'ਚ ਤੁਸੀਂ ਹੋ ਮਾਨ ਸਾਹਿਬ ਦੇ ਹੱਕ 'ਚ ਬੋਲੇ ਫਿਰ ਲੈਣ ਵਾਸਤੇ ਬਹੁਤ ਸਿੰਗਰਾਂ ਬੰਦੇ ਦੇਖੇ ਨੇ ਮੈਂ ਹਮੇਸ਼ਾ ਸੱਚ ਲਈ ਬੋਲਦੀ ਹਾਂ ਸਹੀ ਲਈ ਬੋਲਦੀ ਹਾਂ ਮੇਰਾ ਕੋਈ ਇੱਥੇ ਮਾਸੀ ਦਾ ਮੁੰਡਾ ਨਹੀਂ ਕੋਈ ਮੇਰੀ ਭੂਆ ਦਾ ਮੁੰਡਾ ਨਹੀਂ ਜੋ ਸਹੀ ਹੈ ਉਹ ਬੋਲਾਂਗੇ ਅੱਜ ਤੱਕ ਤੁਹਾਨੂੰ ਸਭ ਨੂੰ ਪਤਾ ਮੈਂ ਕਦੇ ਕਿਸੇ ਬਾਰੇ ਟਿੱਪਣੀ ਕਰਨ ਦੀ ਲੋੜ ਨਹੀਂ ਕੱਲ੍ਹ ਦੇ ਉਹ ਸਿੱਧੂ ਬਾਰੇ ਲੱਗੇ ਪਏ ਨੇ ਇੱਦਾਂ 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 ਮੈਨੂੰ ਵਧੀਆ ਜਾਣਦਾ ਮੁੰਡਾ ਉਹ ਸਾਡੇ ਪਿੰਡਾਂ ਦਾ ਮੁੰਡਾ ਹੈ ਮੈਨੂੰ ਮੈਂ ਤੇ ਉਹਨੂੰ ਪਰਸਨਲੀ ਵੀ ਕਿਹਾ ਸੀ ਵੀ ਆਪਾਂ ਆਪਣੇ ਤੋਂ ਜੇ ਕੋਈ ਸੀਨੀਅਰ ਬੰਦਾ ਹਰ ਗੱਲ ਕਹਿਣ ਦਾ ਇੱਕ ਤਰੀਕਾ ਹੁੰਦਾ ਤੇ ਮੈਂ ਕੋਈ ਉਸ ਚੀਜ਼ ਦੇ ਉੱਤੇ ਇਹ ਨਹੀਂ ਕਿਹਾ ਕਿ ਹਾਂ ਹਾਂ ਇਹਨੇ ਆਹ ਕੀ ਗਾਉਂਦਾ ਉਹ ਕੀ ਗਾਉਂਦਾ ਮੈਂ ਉਸ ਚੀਜ਼ ਤੇ ਕੰਪੈਰੀਜ਼ਨ ਨਹੀਂ ਕੀਤਾ ਠੀਕ ਹੈ ਕੋਈ ਇੱਥੇ ਮੇਰਾ ਵੈਰੀ ਨਹੀਂ ਆ ਸਾਰੇ ਮੇਰੇ ਲਈ ਤੇ ਜੋ ਚੀਜ਼ ਮੈਨੂੰ ਸਹੀ ਲੱਗਦੀ ਹੈ ਮੈਂ ਬੋਲਦੀ ਹਾਂ ਤੇ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ ਸੱਚ ਬੋਲਣ ਤੋਂ ਤੇ ਮੈਂ ਕਿਸੇ ਦੇ ਖਿਲਾਫ ਨਹੀਂ ਆ ਉਹਦੇ ਗਾਣੇ ਬਥੇਰੇ ਸੁਣੇ ਆ ਮੈਂ ਬਥੇਰੀਆਂ ਪੋਸਟਾਂ ਪਾਈਆਂ ਐਪਰੀਸ਼ੀਏਟ ਕੀਤਾ ਹਮੇਸ਼ਾ ਮਾਨ ਸਾਹਿਬ ਨੂੰ ਤੇ ਮੈਂ ਫੋਲੋ ਕਰਦੀ ਹਾਂ ਸ਼ੁਰੂ ਤੋਂ ਰਿਸਪੈਕਟ ਕਰਦੀ ਹਾਂ ਜਿੰਨਾ ਟਾਈਮ ਉਹਨਾਂ ਕੋਲ ਬੈਠੀ ਹਾਂ ਹਮੇਸ਼ਾ ਸਿੱਖਣ ਨੂੰ ਮਿਲਦਾ ਸਿਰ 'ਤੇ ਹੱਥ ਰੱਖ ਕੇ ਮਿਲਦੇ ਇੱਦਾਂ ਬੱਚਿਆਂ ਵਾਂਗੂ ਮਿਲਦੇ ਆ ਸੋ ਚੀਜ਼ ਮੈਨੂੰ ਉਹਨਾਂ ਦੀ ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ ਸਾਰੇ ਵਧੀਆ ਨੇ ਗਲਤ ਨੂੰ ਗਲਤ ਬੋਲਣਾ ਬਹੁਤ ਜ਼ਰੂਰੀ ਹੈ ਡਬਲ ਸਟੈਂਡਰਡ ਗੱਲ ਨਹੀਂ ਫਿਰ ਪਿੱਛੇ ਲੜੀ ਜਾਣਗੇ ਉਹ ਕਹਿੰਦੇ ਅਸੀਂ ਉਹਦੇ ਨਾਲ ਆ ਉਹ ਕਹਿੰਦੇ ਅਸੀਂ ਉਹਦੇ ਨਾਲ ਆ ਐਵੇਂ ਰੌਲਾ ਪਾਈ ਜਾਂਦੇ ਨੇ ਇੱਧਰ ਧਿਆਨ ਹਟਾ ਲਓ ਉੱਧਰ ਹੱਕ ਲੈ ਲਓ ਆਪਣੇ ਹੱਕ ਲੈਣੇ ਪਤਾ ਤੁਹਾਨੂੰ ਤੁਹਾਡੇ ਕੀ ਕਾਨੂੰਨੀ ਅਧਿਕਾਰ ਨੇ ਕਿਹੜੇ ਕਿਹੜੇ ਹੱਕ ਨੇ ਤੁਹਾਡੇ ਕਿੱਥੇ ਕਿੱਥੇ ਤੁਹਾਡਾ ਪੈਸਾ ਡੁੱਬਿਆ ਪਿਆ ਸਰਕਾਰੀ ਖਜ਼ਾਨਾ ਕਿੰਨਾ ਹੁੰਦਾ ਕੈਪਟਨ ਸਾਹਿਬ ਨੇ ਤੁਹਾਨੂੰ ਕਿਵੇਂ ਲੁੱਟ ਲਿਆ ਬਾਦਲ ਸਾਹਿਬ ਨੇ ਤੁਹਾਨੂੰ ਕਿਵੇਂ ਲੁੱਟ ਲਿਆ ਕੁਛ ਪਤਾ ਹੈ ਕਿਸੇ ਨੂੰ ਪਰ ਫੇਕ ਆਈਡੀ ਵਾਲਿਆਂ ਨੂੰ ਕਿੱਥੇ ਪਤਾ ਹੋਣਾ ਵਿਚਾਰੇ ਚਾਰ ਪੰਜ ਜਣੇ ਇੱਕ ਤੇ ਕੋਰਸ ਪਤਾ ਨਹੀਂ ਕਿੱਥੋਂ ਕੀਤਾ ਇਹ ਫੇਕ ਆਈਡੀਆਂ ਵਾਲਾ ਇਹਨਾਂ ਨੇ ਮੈਂ ਕਹਿੰਦੀ ਹਾਂ ਬਈ ਸਿਆਣੇ ਬਣੋ ਸਾਰੇ ਜਣੇ ਹਨਾ ਇਹੋ ਜਿਹੀਆਂ ਛੋਟੀਆਂ ਛੋਟੀਆਂ ਗੱਲਾਂ ਤੇ ਨਹੀਂ ਅਸੀਂ ਆਹ ਕਰ ਦਾਂਗੇ ਅਸੀਂ ਉਹ ਕਰ ਦਾਂਗੇ ਭਕਾਈ ਨਹੀਂ ਮਾਰੀਦੀ ਹੁੰਦੀ ਸਾਰਿਆਂ ਨੂੰ ਜਾਣਦੀ ਹਾਂ ਮੈਂ
ਤੇ ਸਾਰਿਆਂ ਨੂੰ ਪਤਾ ਇਸ ਗੱਲ ਦਾ ਤੇ ਆਰਟਿਸਟਾਂ ਦਾ ਇੱਕ ਦੂਜੇ ਨਾਲ ਵੈਰ ਪਵਾਉਣਾ ਬੰਦ ਕਰੋ ਫੇਕ ਆਈਡੀਆਂ ਵਾਲੇ ਬਣਾ ਬਣਾ ਕੇ ਉਹ ਉਹਨੂੰ ਪਹਿਲਾਂ ਇੱਕ ਆਰਟਿਸਟ ਨੂੰ ਫੇਕ ਆਈਡੀਆਂ ਬਣਾ ਬਣਾ ਉਹਨੂੰ ਟੋਰਚਰ ਕੀਤਾ ਉਹਨੂੰ ਲੱਗਿਆ ਮੈਨੂੰ ਉਹ ਆਰਟਿਸਟ ਕਰ ਰਿਹਾ ਯਾਰ ਕਿਸੇ ਨੇ ਕਿਸੇ ਨੂੰ ਬੋਲਿਆ ਕੀ ਹੈ ਕਦੇ ਮੈਨੂੰ ਸਬੂਤ ਪੇਸ਼ ਕਰੋ ਕਿ ਬੱਬੂ ਮਾਨ ਸਾਹਿਬ ਨੇ ਅੱਜ ਤੱਕ ਬੋਲ ਕੇ ਕਿਸੇ ਬੰਦੇ ਨੂੰ ਮਾੜਾ ਕਿਹਾ ਕਿਹੜੇ ਬੰਦੇ ਨੂੰ ਮਾੜਾ ਕਿਹਾ ਕਿਹਦਾ ਨਾਂ ਲੈ ਕੇ ਕਿਹਨੂੰ ਮਾੜਾ ਕਹਿਤਾ ਕਿਸੇ ਦੇ ਕਿਸੇ ਨੂੰ ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦੀ ਮੈਂ ਕਹਿੰਦੀ ਵੀ ਪਿਆਰ ਨਾਲ ਰਹੋ ਸਤਿਕਾਰ ਨਾਲ ਰਹੋ ਹਮੇਸ਼ਾ ਜੇ ਕਿਸੇ ਤੇ ਗੁੱਸਾ ਤਾਂ ਤਰੀਕੇ ਨਾਲ ਕੱਢਿਆ ਜਾਂਦਾ ਵੀ ਭਾਈ ਆਹ ਗੱਲ ਮੈਨੂੰ ਤੇਰੀ ਚੰਗੀ ਨਹੀਂ ਲੱਗੀ ਏਦਾਂ ਨਹੀਂ ਹੁੰਦਾ ਵੀ ਤੁਸੀਂ ਆਪਣੇ ਤੋਂ ਵੱਡੇ ਆਰਟਿਸਟਾਂ ਦੀ ਸੀਨੀਅਰ ਆਰਟਿਸਟਾਂ ਦੀ ਇੱਜ਼ਤ ਕਰਨੀ ਤੇ ਬਹੁਤ ਜ਼ਰੂਰੀ ਹੈ ਠੀਕ ਹੈ ਆਹੋ ਲੋਕਾਂ ਦੀ ਸੋਚ ਲੋਕ ਕਾਮਲੇ ਐਵੇਂ ਅਣਖ ਜਗਾਈ ਬੈਠੇ ਨੇ ਕੱਲਾ ਕਰਾਂ ਪਿੱਛੇ ਕਾਮਲੇ ਨਾ ਆਉਣ ਕਾਹਦੀਆਂ ਤੁਸੀਂ ਅਣਖਾਂ ਜਗਾਈਆਂ ਚੰਗੇ ਮਾੜੇ ਪੈਸੇ ਕਮਾਈ ਜਾਂਦੇ ਸਾਰੇ ਆਪਦੇ ਆਪਦੇ ਘਰਾਂ ਚ ਬੈਠੇ ਆ ਆਹ ਦੇਖ ਲਓ ਵਧੀਆ ਸੈੱਟ ਆ ਕੰਮ ਓਕੇ ਰਿਪੋਰਟਾਂ ਤੁਸੀਂ ਕੀ ਲੈਣਾ ਯਾਰ ਤੁਸੀਂ ਗਾਣੇ ਸੁਣਿਆ ਕਰੋ ਜੇ ਗਾਣਾ ਵਧੀਆ ਲੱਗਦਾ ਸੁਣ ਲਿਆ ਕਰੋ ਨਹੀਂ ਵਧੀਆ ਲੱਗਦਾ ਨੰਘਾ ਦਿਆ ਕਰੋ ਇਹ ਤੇ ਸਾਡੇ ਪਿੱਛੇ ਥੋੜੀ ਲੜੀਦਾ ਹੁੰਦਾ ਕਲਾਕਾਰਾਂ ਪਿੱਛੇ ਨਹੀਂ ਲੜੀਦਾ ਹੁੰਦਾ ਸਪੋਰਟ ਕਰਿਆ ਕਰੋ ਪਿਆਰ ਕਰਿਆ ਕਰੋ ਪਰ ਕੋਈ ਚੀਜ਼ ਗਲਤ ਸਿੰਪਲ ਕਹਿ ਦਿਓ ਕਹਿੰਦੇ ਹੁੰਦੇ ਆ ਬੰਦਾ ਗਾਲਾਂ ਉਦੋਂ ਕੱਢਦਾ ਜਦੋਂ ਉਹਦੀ ਇਨਸਾਨੀਅਤ ਮੁੱਕ ਜਾਏ ਜਦੋਂ ਉਹਦੇ ਕੋਲੇ ਸ਼ਬਦ ਮੁੱਕ ਜਾਣ ਥੱਲੇ ਬਹਿ ਕੇ ਥੋਡੀਆਂ ਤੇਰੀਆਂ ਕੀ ਚੰਗਾ ਲੱਗਦੀਆਂ ਇਹ ਗੱਲਾਂ ਗਾਲਾਂ ਬੰਦੇ ਦੇ ਮੂੰਹ 'ਚ ਉਦੋਂ ਆਉਂਦੀਆਂ ਜਦੋਂ ਉਹਦੇ ਅੰਦਰ ਸੰਸਕਾਰ ਖਤਮ ਹੋ ਜਾਂਦੇ ਆ ਅਸੀਂ ਪੰਜਾਬੀ ਕੌਮ ਦੇ ਵਿੱਚ ਜਨਮ ਲਿਆ ਪੰਜਾਬੀ ਕੌਮ ਦੇ ਵਾਰਸਾਂ ਇਹੋ ਜਿਹੀਆਂ ਗੰਦੀਆਂ ਸ਼ਬਦਾਵਲੀ ਵਰਤਦੇ ਅਸੀਂ ਸੋਹਣੇ ਨਹੀਂ ਲੱਗਦੇ ਠੀਕ ਹੈ ਅਤੇ ਰਹੀ ਗੱਲ ਮੈਨੂੰ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਮੈਂ ਨਾ ਇਹਨਾਂ ਚੱਕਰਾਂ 'ਚ ਪੈਂਦੀ ਹਾਂ ਅਤੇ ਮੈਂ ਕਹਿੰਦੀ ਹਾਂ ਨਜ਼ਾਰੇ ਲਓ ਸਰਕਾਰਾਂ ਤੋਂ ਆਪਦੇ ਹੱਕ ਮੰਗੋ ਉੱਥੇ ਬੋਲਿਆ ਕਰੋ ਆਹ ਜਿਹੜੇ ਫੇਕ ਆਈਡੀਆਂ ਨੇ ਮੇਰੇ ਵੀਰ ਤੁਹਾਨੂੰ ਬੇਨਤੀ ਆ ਵੀ ਪਲੀਜ਼ ਆ ਆਈਡੀਆਂ ਆਪਣੀ ਉੱਧਰ ਵਰਤੋ ਉੱਧਰ ਲਾਓ ਜ਼ੋਰ ਇਹਨਾਂ ਨਾਲ ਇੱਦਾਂ ਥੋੜ੍ਹੀ ਹੁੰਦਾ ਯਾਰ ਕਿਉਂ ਵਿਹਲੇ ਆਪਣਾ ਟਾਈਮ ਵੇਸਟ ਕਰ ਰਹੇ ਹਾਂ ਕੀ ਲੈਣਾ ਤੁਸੀਂ ਕਿਸੇ ਇਹਨਾਂ ਤੋਂ ਐਂ ਕਰ ਦਾਂਗੇ ਉਹ ਕਰ ਦਾਂਗੇ ਕੀ ਹੋ ਜੂ ਉਹਦੇ ਨਾਲ ਪੰਜਾਬ ਦਾ ਸੁਧਾਰ ਹੋ ਜੂ ਕਿਸਾਨਾਂ ਨੇ ਖੁਦਕੁਸ਼ੀਆਂ ਕਰਨੀਆਂ ਬੰਦ ਕਰ ਦੇਣੀਆਂ ਮੰਡੀਆਂ 'ਚ ਫਸਲਾਂ ਰੁੱਲਣੀਆਂ ਬੰਦ ਹੋ ਜਾਣਗੀਆਂ ਬੇਰੁਜ਼ਗਾਰੀ ਦਾ ਮਸਲਾ ਹੱਲ ਹੋ ਜੂ ਧੀਆਂ ਦੇ ਬਲਾਤਕਾਰ ਬੰਦ ਹੋਣੇ ਬੰਦ ਹੋ ਜਾਣਗੇ ਹੈ ਡਿਸਲਾਈਕ ਕਰਨ ਨਾਲ ਜਾਂ ਇੱਥੇ ਆ ਕੇ ਗਾਲਾਂ ਕੱਢਣ ਨਾਲ ਪੰਜਾਬ ਦਾ ਕੋਈ ਸੁਧਾਰ ਹੋ ਜੂਗਾ ਪਕਾਈ ਮਰੀ ਜਾਂਦੇ ਰਹਿੰਦੇ ਆ 24 ਘੰਟੇ ਡੰਗਰ ਜੇ ਸਿਆਣੇ ਬਣ ਜਾਓ ਨਿੱਕੇ ਨਿੱਕੇ ਹੈਗੇ ਹੋ ਤੁਸੀਂ ਹੱਕਾਂ ਲਈ ਬੋਲ ਰਹੀ ਹਾਂ ਹੋਰ ਕਿਹਦੇ ਲਈ ਬੋਲ ਰਹੀ ਹਾਂ ਕੌਣ ਆ ਇੱਕ ਮਿੰਟ ਕੱਲਾ ਮਾਨ 005 ਪਹਿਲਾਂ ਤਾਂ ਨਾਂ ਬਈ ਗਲਤ ਰੱਖਿਆ ਤੂੰ ਆਪਦਾ ਤੁਸੀਂ ਵੀ ਹੱਕਾਂ ਲਈ ਬੋਲੋ ਤੁਸੀਂ ਕਿਉਂ ਸਿੰਗਰਾਂ ਪਿੱਛੇ ਬੋਲ ਰਹੇ ਹੋ ਨਹੀਂ ਹੱਕਾਂ ਲਈ ਨਹੀਂ ਬੋਲ ਰਹੀ ਹੋਰ ਮੈਂ ਕਾਹਦੇ ਲਈ ਬੋਲ ਰਹੀ ਅੰਬ ਤੋੜੋ ਮੈਂ ਕਹਿ ਰਹੀ ਹਾਂ ਹੱਕਾਂ ਲਈ ਬੋਲ ਰਹੀ ਹਾਂ ਕੰਨਾਂ 'ਚ ਰੂੰ ਤੇ ਕੱਢ ਲਓ ਪਹਿਲਾਂ ਆਪਦੇ ਪਹਿਲਾਂ ਨਾਂ ਸਹੀ ਰੱਖਿਆ ਕਰੋ ਆਪਦਾ ਪਾਪਾ ਦੀ ਪ੍ਰਿੰਸੈਸ ਰੱਖ ਕੇ ਇੱਥੇ ਕਮੈਂਟ ਕਰੀ ਜਾਂਦੇ ਆ ਫੇਕ ਆਈਡੀਆਂ ਵਾਲੇ ਸਿਆਣਾ ਸਿਆਣਾ ਬੰਦਾ ਜਿਹਦੀ ਓਰੀਜਨਲ ਆਈਡੀ ਆ ਉਹ ਕਦੇ ਬੋਲਦਾ ਹੀ ਨਹੀਂ ਪੁੱਠਾ ਉਹਨੇ ਕ੍ਰਿਟੀਸਾਈਜ਼ ਕਰਨਾ ਇੱਕ ਤਰੀਕੇ ਨਾਲ ਕਰਨਾ ਵੀ ਆਹ ਅਨਮੋਲ ਤੁਸੀਂ ਆਹ ਗੱਲ ਬੋਲੀ ਸਾਨੂੰ ਇਹ ਗੱਲ ਚੰਗੀ ਨਹੀਂ ਲੱਗੀ ਸਿਆਣਾ ਬੰਦਾ ਕਦੇ ਨਹੀਂ ਬੋਲਦਾ ਹੁੰਦਾ ਅਸੀਂ ਉਹ ਦੱਸ ਦਾਂਗੇ ਅਸੀਂ ਉਹ ਦੱਸ ਦਾਂਗੇ ਕੀ ਦੱਸ ਅਸੀਂ ਤੁਹਾਡੇ ਬਾਗ 'ਚ ਮਰੂਦ ਤੋੜ ਕੇ ਲੈ ਗਏ ਜਿਹੜਾ ਤੁਸੀਂ ਸਾਨੂੰ ਕੁਛ ਦੱਸ ਦੋਗੇ ਲੜੀ ਜਾਂਦੇ ਆ ਤੁਹਾਡੇ ਬਣਾਏ ਫਿਰਦੇ ਆ ਜਾਂ ਮੈਨੂੰ ਦੱਸੋ ਮਾੜਾ ਜਿਹਾ ਕੈਪਟਨ ਸਾਹਿਬ ਨਾਲ ਉਹ ਬੰਦੇ ਮੱਥਾ ਲਾ ਕੇ ਦੱਸੋ ਜਿੱਥੇ ਦੱਸੋ ਸਾਡਾ ਟੈਕਸ ਜਿਹੜਾ ਭਰਦੇ ਆ ਉਹ ਕਿੱਥੇ ਜਾਂਦਾ ਬੋਲੀ ਜਾਣਾ ਕੱਚੀ ਜਾਂਦੀ ਆ ਅਸੀਂ ਐਂ ਕਰ ਦਾਂਗੇ ਅਸੀਂ ਕੱਲ੍ਹ ਨੂੰ ਦੱਸਾਂਗੇ ਅਸੀਂ ਪਰਸੋਂ ਦੱਸਾਂਗੇ ਖਿੱਚ ਚੜਾਈ ਜਾਂਦੇ ਰਹਿੰਦੇ ਆ ਡੁੱਬ ਗਏ ਤੁਸੀਂ ਡੁੱਬ ਗਿਆ ਪੰਜਾਬ ਨੇ ਖਾ ਲਿਆ ਸਾਡੇ ਪਿੱਛੇ ਕਲਾਕਾਰਾਂ ਦੇ ਗਾਣੇ ਸੁਣੋ ਯਾਰ ਗਾਣੇ ਸੁਣੋ ਵਿਆਹਾਂ 'ਚ ਵਜਾਓ ਗੱਡੀਆਂ 'ਚ ਵਜਾਓ ਇੰਜੋਏ ਕਰੋ ਕਲਾਕਾਰਾਂ ਤੋਂ ਤੁਸੀਂ ਸਿਰਫ ਉਹਨਾਂ ਦੇ ਗਾਣੇ ਲੈ ਸਕਦੇ ਹੋ ਉਹਨਾਂ ਦੇ ਗਾਣੇ ਸੁਣ ਕੇ ਇੰਜੋਏ ਕਰ ਸਕਦੇ ਹੋ ਉਹ ਤੋਂ ਜ਼ਿਆਦਾ ਲੋੜ ਤਾਂ ਕੋਈ ਕਿਸੇ ਕਲਾਕਾਰ ਨੇ ਕੋਈ ਬਹੁਤ ਗਲਤ ਗੱਲ ਕਰਤੀ ਉਹਦੇ 'ਤੇ ਬੋਲੋ ਉਹ ਵੀ ਤਰੀਕੇ ਨਾਲ ਤੁਹਾਨੂੰ ਸੰਸਕਾਰ ਹੈ ਤੁਸੀਂ ਕਿਸ ਕੌਮ ਦੇ ਹੋ ਗੁਰੂ ਨਾਨਕ ਦੇਵ ਦੀ ਧਰਤੀ 'ਤੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ 'ਤੇ ਤੁਸੀਂ ਆਹ ਗੱਲਾਂ ਕਰ ਰਹੇ ਆਹ ਗਾਲਾਂ ਇਹ ਜੀ ਭੱਦੀ ਸ਼ਬਦਾਵਲੀ ਸੁਣਦੀ ਹੈ ਤੁਹਾਨੂੰ ਪੰਜਾਬੀ ਕੌਮ ਨੂੰ
ਇੱਕ ਕਹਿੰਦੇ ਬਈ ਜਿੰਦ ਵਿਦ ਲੈਂਸ ਕਹਿੰਦੇ ਸਿੰਗਰਾਂ ਪਿੱਛੇ ਲੜੀ ਜਾਂਦੇ ਆ ਘਰ ਦੇ ਘਰ ਇਹਨਾਂ ਨੇ ਕਦੇ ਸਿਲੰਡਰ ਨਹੀਂ ਭਰਾਇਆ ਹੁੰਦਾ ਬਈ ਗੱਲ ਕਰੀ ਕੀਤੀ ਕਹਿਣ ਨੂੰ ਕੀ ਕਹਿਣਾ ਘਰੇ ਕਹਿੰਦੇ ਇਹਨਾਂ ਨੇ ਸਿਲੰਡਰ ਨਹੀਂ ਭਰਾਇਆ ਹੁੰਦਾ ਤੜਕੀ ਉੱਠ ਕੇ ਐਂ ਕਰ ਚੱਕ ਲੈਣ ਬੰਨ ਦਿੰਦੇ ਨੇ ਜਿੰਦਾਬਾਦ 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 ਸਿਰਫ ਭਗਤ ਸਿੰਘ ਸ਼ਹੀਦ ਊਧਮ ਸਿੰਘ ਕਰਤਾਰ ਸਿੰਘ ਸਰਾਭਾ ਉਹ ਜਿੰਦਾਬਾਦ ਨੇ ਅਸੀਂ ਕੀ ਕੀਤਾ ਗਾਣੇ ਗਾਏ ਨੇ ਯਾਰ ਜਿੰਦਾਬਾਦ ਵਾਲੀ ਕੀ ਗੱਲ ਕਰਤੀ ਕੁਰਬਾਨੀ ਕਰਤੀ ਦੇਸ਼ ਲਈ ਜਿੱਤਣ ਕੁਰਬਾਨੀ ਕਰਤੀ ਉਦਣ ਬੋਲਿਓ ਉਸ ਕਲਾਕਾਰ ਲਈ ਸਿਰਫ ਗਾਣੇ ਸੁਣਨੇ ਨੇ ਸਾਡੇ ਸਿਰਫ ਗਾਣੇ ਸੁਣੋ ਆਨੰਦ ਲਓ ਸਾਡੇ ਪਿੱਛੇ ਟਾਈਮ ਨਹੀਂ ਬਰਬਾਦ ਕਰਨਾ ਠੀਕ ਹੈ ਗਾਣਾ ਸੁਣਨਾ ਚੰਗਾ ਲੱਗਦਾ ਤਾਂ ਸੁਣ ਲਓ ਨਹੀਂ ਚੰਗਾ ਲੱਗਦਾ ਪਰਾਂ ਕਰੋ ਆ ਜਿਹੜੇ ਬੱਚੇ ਨਵੇਂ ਉੱਠੇ ਨੇ ਵਿਚਾਰੇ 15-20 ਸਾਲ ਦੇ ਤੁਹਾਡੇ ਹੱਥ ਚ ਦੇਸ਼ ਦਾ ਭਵਿੱਖ ਹੈ ਦੇਸ਼ ਦੇ ਭਵਿੱਖ ਨੂੰ ਨਾ ਵੇਚੋ ਇੱਥੇ ਸਮਾਂ ਬਰਬਾਦ ਕਰਕੇ ਸਵੇਰੇ ਲੱਗ ਜਾਂਦੇ ਹੋ ਆਹ ਕਰ ਦਾਂਗੇ ਉਹ ਕਰ ਦਾਂਗੇ ਜਾ ਕੇ ਲੋਟੂ ਸਰਕਾਰਾਂ ਤੋਂ ਆਪਦੇ ਹੱਕ ਮੰਗੋ ਕਿਵੇਂ ਰੁਲ ਗਈ ਮਜ਼ਦੂਰ ਕਿਸਾਨ ਪੰਜਾਬ ਦੇ ਕਿਵੇਂ ਰੁਲ ਗਏ ਧੀਆਂ ਭੈਣਾਂ ਕਿਵੇਂ ਰੁਲ ਗਈਆਂ ਕੀ ਹਾਲਾਤ ਨੇ ਪੰਜਾਬ ਦੇ ਵਿੱਚ ਹੱਕ ਮੰਗੋ ਨਾ ਰੋਲੋ ਕਲਾਕਾਰਾਂ ਪਿੱਛੇ ਮੈਂ ਇਹੀ ਕਹਿੰਦੀ ਹਾਂ ਜਿਹਦੀ ਵੀ ਮੈਨੂੰ ਸਪੋਰਟ ਹੈ ਮੈਂ ਦਿਲੋਂ ਸ਼ੁਕਰੀਆ ਕਰ ਦਿਲੋਂ ਸ਼ੁਕਰੀਆ ਕਰਦੀ ਹਾਂ ਉਹਨਾਂ ਦਾ ਲੈ ਇੱਕ ਕਹਿੰਦਾ ਅਸੀਂ ਸੁਣਦੇ ਵੀ ਨਾ ਯਾਰ ਕੋਈ ਗੱਲ ਨਹੀਂ ਮੈਂ ਕਿਹਾ ਵੀ ਨਾ ਸੁਣੋ ਜੇ ਤੁਹਾਡਾ ਨਹੀਂ ਜੀ ਕਰਦਾ ਨਾ ਸੁਣੋ ਪਰ ਟਾਈਮ ਨਾ ਵੇਸਟ ਕਰੋ ਇੱਥੇ ਜਿਹਦਾ ਜੀ ਕਰਦਾ ਉਹ ਸੁਣੋ ਨਾ ਟਾਈਮ ਥੋੜ੍ਹੀ ਵੇਸਟ ਕਰੀਦਾ ਹੁੰਦਾ ਸਾਰਾ ਦਿਨ ਸਵੇਰ ਤੋਂ ਲੈ ਕੇ ਹਲੇ ਵੀ ਨਹੀਂ ਹਟਦੇ ਦੇਖ ਆ ਫੇਕ ਆਈਡੀਆਂ ਵਾਲੇ ਨੂੰ ਇੱਕ ਬੰਦਾ ਫੋਲੋ ਕਰਦਾ ਕਿ ਚੁੱਪ ਕਰੋ ਇੱਕ ਬੰਦਾ ਵੀਰ ਤੈਨੂੰ ਫੋਲੋ ਕਰਦਾ ਕੀ ਤੂੰ ਫੇਕ ਆਈਡੀ ਬਣਾ ਕੇ ਤੇਰਾ ਕੀ ਕੌਣ ਆ ਤੂੰ ਇੱਕ ਚਾਰ ਪੰਜ ਬੰਦੇ ਇਹੋ ਜਿਹੀਆਂ ਫੇਕ ਆਈਡੀਆਂ ਬਣਾ ਕੇ ਜਿਉਂ ਲੱਗਦੇ ਆ ਤੇ ਭਕਾਈ ਮਾਰਨ ਮੂਰਖ ਲੋਕ ਤੇ ਜਿਹੜੇ ਵਧੀਆ ਕਮੈਂਟ ਕਰ ਰਹੇ ਉਹਨਾਂ ਲਈ ਬਹੁਤ ਸਾਰਾ ਪਿਆਰ ਠੀਕ ਹੈ ਕਮੈਂਟ ਮੈਂ ਦੇਖ ਰਹੀ ਹਾਂ ਤੁਹਾਡੇ ਅੱਛੇ ਹੈ ਫੁੱਲ ਸਪੋਰਟ ਥੈਂਕ ਯੂ ਬ੍ਰੋ ਬਹੁਤ ਸੋਹਣੇ ਆ ਬਹੁਤ ਸੋਹਣੇ ਕਮੈਂਟ ਆ ਵਿੱਚ ਫੇਕ ਆਈਡੀਆਂ ਵਾਲੇ ਵੀ ਹੈਗੇ ਨੇ ਇਹ ਜੀ ਗੱਲ ਨਹੀਂ ਹੌਲੀ ਹੌਲੀ ਆਦਤ ਹਟਣੀ ਉਹਨਾਂ ਦੀ ਕੋਈ ਗੱਲ ਨਹੀਂ ਬਈ ਫੇਕ ਆਈਡੀਆਂ ਬਣਾਈਆਂ ਉਹਨਾਂ ਨੂੰ ਚੰਗੇ ਪਾਸੇ ਲਾ ਲਓ ਤੁਹਾਡੇ ਕੋਲ ਟੈਲੈਂਟ ਆ ਫੇਕ ਆਈਡੀਆਂ ਬਣਾਉਣ ਦਾ ਪਤਾ ਨਹੀਂ ਕਿਵੇਂ ਬਣਾਉਂਦੇ ਸਮਝ ਤੋਂ ਬਾਹਰ ਆ ਤੇ ਪਰ ਉਹਨੂੰ ਚੰਗੇ ਪਾਸੇ ਲਾ ਲਓ ਕੋਈ ਗੱਲ ਨਹੀਂ ਬਣਾ ਲਈਆਂ ਪਰ ਇੱਥੇ ਨਾ ਵੇਸਟ